Welcome back to the show Health Talk with Balbir. ਅਸੀਂ ਗੱਲਬਾਤ ਕਰ ਰਹੇ ਸੀ ਕਾਂਸਟੇਬਲ ਮਨਦੀਪ ਮੈਂਬਰ ਦੇ ਨਾਲ ਆਪਣੀਆਂ ਐਮਰਜੈਂਸੀ ਸਰਵਿਸਿਜ਼ ਦੇ ਬਾਰੇ. So Mandip, sometimes what happen when you are driving and there is a police vehicle behind you, ਲਾਈਟਾਂ ਲੱਗੀਆਂ ਹੋਈਆਂ ਨੇ, ਸਾਇਰਨ ਲੱਗਿਆ ਹੋਇਆ ਤੇ ਅਸੀਂ ਸਾਰੇ ਡਰ ਜਾਂਦੇ ਆ. ਤੁਸੀਂ ਡਰੋ ਨਾ, okay? The most important thing ਹੁੰਦਾ ਹੈ, right? ਜਦੋਂ ਗੱਡੀ ਤੁਹਾਡੇ ਪਿੱਛੇ ਆ ਜਾਂਦੀ ਨਾ and lights and sirens ਹੁੰਦੇ ਹਨ, ਤੁਸੀਂ your main goal ਤੁਸੀਂ ਉਹ ਤੁਹਾਡਾ ਹੈਜ਼ਰਡ ਸਵਿਚ ਨਹੀਂ ਹੁੰਦਾ, ਚਾਰ ਲਾਈਟਾਂ ਹੁੰਦੀਆਂ, ਹਾਂਜੀ, ਉਹ ਜਗਾਓ, ਰਾਈਟ? ਅੱਛਾ, then you slowly pull over to the right, okay, ਹੌਲੀ ਹੌਲੀ, ਰਾਈਟ? ਉੱਥੇ ਬ੍ਰੇਕਾਂ ਨਾ ਮਾਰੋ, ਰਾਈਟ? ਸੜਕ ਤੇ ਸੈਂਟਰ ਵਿੱਚ ਬ੍ਰੇਕਾਂ ਨਾ, ਉੱਥੇ ਐਕਸੀਡੈਂਟ ਹੋ ਜਾਣਾ, ਰਾਈਟ? ਬਟ ਜੇ another thing ਹੁੰਦਾ ਹੈ ਕਿ ਅੱਜ ਕੱਲ੍ਹ ਉਹ ਈਅਰਫੋਨਸ ਪਾ ਦਿੰਦੇ ਆ ਨਾ ਉਹ ਆਈਫੋਨ ਦੇ ਨਾਲ, ਤੇ ਗੱਡੀ ਦਾ ਲਾਈਟਸ ਐਂਡ ਸਾਇਰਨਸ ਵੀ ਨਹੀਂ ਸੁਣਦੇ, ਰਾਈਟ? ਫਿਰ ਪੁਲਿਸ ਜਦੋਂ they're trying to find their way, right? ਜੇ ਨਹੀਂ ਨੰਗ ਹੁੰਦਾ ਨਾ, they'll pull you over. Okay. Right? For other ticket, I think it's almost $500 that ticket on that. If you're not stopping and they if you don't move out of the way. Okay. For emergency vehicle. Okay. Right? So even the same thing with the fire and then the ambulance too, ਕਿ ਤੁਸੀਂ ਆਪਣਾ ਆਰਾਮ ਦੇ ਨਾਲ ਸਾਈਡ ਤੇ ਹੋਵੋ, ਉਹਨਾਂ ਨੂੰ ਜਗ੍ਹਾ ਦਵੋ ਲੰਘਣ ਦੇ ਲਈ. So ਕਈ ਵਾਰੀ ਕੀ ਹੁੰਦਾ ਕਿ ਤੁਸੀਂ ਜਾ ਰਹੇ ਹੋ ਹਾਈਵੇ ਦੇ ਉੱਤੇ, ਕੋਈ ਇੱਕ ਗੱਡੀ ਸਾਈਡ ਦੇ ਉੱਤੇ ਸਟਾਪ ਕੀਤੀ ਹੋਈ ਹੈ ਤੇ ਉਹ ਖੜੀ ਹੈਗੀ ਹੈ. So we don't know if there is something happening in there, ਕੋਈ ਉਹਨੂੰ ਕਿਹੜੀ ਚੀਜ਼ ਦੀ ਲੋੜ ਹੈਗੀ ਹੈ. So is that an emergency that should we call 911 at that time? Well, ਜੇ ਗੱਡੀ ਖਾਲੀ ਹੈ, right? If there's an occupant and ਜਿੱਦਾਂ ਲੋਕੀ ਵੀ highway ਵਿੱਚ they take a break, ਸੌਂ ਜਾਂਦੇ ਆ, right? Sometimes they get tired. Okay. ਹੋਰ ਵੀ ਕੁਝ ਹੋ ਸਕਦਾ ਹੈ ਕਿ ਮੈਡੀਕਲ ਐਮਰਜੈਂਸੀ ਹੁੰਦੀ ਹੈ, right? Yeah. But if ਜੇ ਤੁਸੀਂ ਰੁਕ ਗਏ ਗੱਡੀ ਦੇ ਨਾਲ, right? Just knock on the window, ਆਪਣੀ ਸੇਫਟੀ ਦੇ ਨਾਲ ਦੋ, right? Highway is very dangerous ਹੁੰਦਾ ਹੈ, ਗੱਡੀਆਂ ਜਾਂਦੀਆਂ, or I would say call 911 and then some police officer will come and follow up. OPP ਹੁੰਦੀ ਹੈ ਜਿਹੜੀ highway patrol ਕਰਦੀ ਹੈ, right? ਉਹਨਾਂ ਦੀ operator will tell you ਗੱਡੀ ਕਿੱਥੇ ਹੈ, what's the next closest exit or entrance ramp ਕਿੱਥੇ ਹੈ, right? ਗੱਡੀ ਕਿੱਦਾਂ ਦੀ ਹੈ, description ਦਵੋ. Right? Then a police officer will check. So in the case of accidents, like right now ਤੁਹਾਡੇ ਸਾਹਮਣੇ ਇੱਕਦਮ ਤੁਹਾਨੂੰ ਦਿਖਿਆ ਕਿ accident ਹੋਇਆ, someone is taking a left turn or a right turn, something happened, so what to do? Call 911. Okay. Right? ਜੇ the ਜ਼ਬਰਦਸਤ accident ਹੋਇਆ, right, and it's a very violent collision, right, please call 911, right? ਜਿਹੜਾ ਵੀ time ਸਾਨੂੰ ਮਿਲਦਾ ਆ ਪਹੁੰਚਣ ਨੂੰ, paramedics ਨੂੰ ਪਹੁੰਚਣ ਨੂੰ, it's life saving for the driver, the passenger. Yeah. Right? Sometimes what happens when you think like, okay, it's not that much, kind of hit that it's life threatening or something. ਤੇ ਉਹਦੇ ਵਿੱਚ ਕੀ ਹੁੰਦਾ ਕਿ ਕਈ ਵਾਰੀ ਲੋਕ ਕਹਿ ਦਿੰਦੇ ਨੇ ਕਿ ਜੇ ਮੈਂ ਰੁਕਿਆ ਤੇ ਮੈਨੂੰ ਐਜ਼ ਅ ਵਿਟਨੈਸ ਰੁਕਣਾ ਪੜੇਗਾ, ਜਾਂ ਮੈਂ ਕਾਲੀ ਦੇ ਵਿੱਚ ਹੈਗਾ, ਮੈਂ ਕੰਮ ਤੇ ਜਾ ਰਿਹਾ ਹੈਗਾ ਤੇ ਮੈਂ ਲੰਘ ਜਾ, ਮੈਂ ਨਾ ਰੁਕਾਂ. ਸੋ ਉਹਦੇ ਵਿੱਚ ਕੋਈ ਟਿਕਟ ਹੈਗੀ ਆ that they can get ਕਿ ਉਹ ਰੁਕੇ ਨਹੀਂ ਹੈ, ਉਹ ਉਹਦੇ ਗਵਾਹ ਸੀਗੇ ਬੇਸਿਕਲੀ. ਜੇ ਤੁਸੀਂ ਐਕਸੀਡੈਂਟ ਕੀਤਾ ਤੇ ਤੁਸੀਂ ਭੱਜ ਗਏ, ਜਾਂ ਟਿਕਟ ਹੁੰਦਾ, ਫੇਲ ਟੂ ਰਿਮੇਨ ਹੁੰਦਾ, ਰਾਈਟ? ਬਟ ਜੇ ਤੁਸੀਂ ਵਿਟਨੈਸ ਕੀਤਾ ਐਕਸੀਡੈਂਟ, ਰਾਈਟ, ਟਿਕਟ ਨਹੀਂ ਹੁੰਦਾ, ਰਾਈਟ? ਜੇ ਤੁਹਾਡੇ ਪਾਸ ਟਾਈਮ ਨਹੀਂ ਹੈਗਾ, ਪੁਲਿਸ ਦੀ ਵੇਟ ਕਰ ਲਓ, ਨਹੀਂ ਤਾਂ ਤੁਸੀਂ ਡਰਾਈਵਰ ਨੂੰ, ਰਾਈਟ, ਆਪਣਾ ਫੋਨ ਨੰਬਰ ਤੇ ਨੇਮ ਦੇ ਦਿਓ, ਰਾਈਟ? ਪੁਲਿਸ ਵਿਲ ਫੋਲੋ ਅਪ, ਉਹ ਆਪੀ ਤੁਹਾਡੇ ਘਰ ਆਏਗੀ ਤੇ ਨਾਲੇ ਤੁਹਾਡਾ ਰਿਪੋਰਟ ਲਿਖੇਗੀ, ਜਿੱਦਾਂ ਸਟੇਟਮੈਂਟ ਲਿਖੇਗੀ ਤੁਹਾਡੇ ਨਾਲ ਕਿ ਤੁਸੀਂ ਕੀ ਦੇਖਿਆ. Okay. Right? But ticket ਨਹੀਂ ਮਿਲੇਗੀ. It's just like ਆਪਣਾ ਫਰਜ਼ ਹੈਗਾ ਤੁਹਾਡਾ ਆਪਣੀ ਕਮਿਊਨਿਟੀ ਦੇ ਲਈ, ਐਥੀਕਲੀ ਤੁਹਾਨੂੰ ਉੱਥੇ ਖੜਨਾ ਚਾਹੀਦਾ, ਦੱਸਣਾ ਚਾਹੀਦਾ ਕਿਹੜਾ ਸਹੀ ਸੀ, ਕਿਹੜਾ ਗਲਤ ਸੀ, ਜਾਂ ਤੁਸੀਂ ਕੀ ਦੇਖਿਆ ਬੇਸਿਕਲੀ. That's correct. Yeah. So sometimes what happen ਕਿ ਕੋਈ ਲਾਈਫ ਥ੍ਰੈਟਨਿੰਗ ਐਕਸੀਡੈਂਟ ਹੋਇਆ ਹੈਗਾ, ਕਾਫੀ ਭਿਆਨਕ ਹੈ, ਕਿ ਬਾਹਰ ਗਿਰ ਗਿਆ ਕੋਈ ਜਾਂ ਸਮਥਿੰਗ. ਕਈ ਵਾਰੀ ਕੀ ਹੁੰਦਾ ਕਿ ਲੋਕੀ ਆਪਣੀਆਂ ਗੱਡੀਆਂ 'ਚ ਨਿਕਲ ਕੇ ਦੌੜ ਲੈਂਦੇ ਨੇ ਤੇ ਉਹਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਉਹਨੂੰ ਸੋਚਦੇ ਨੇ ਕਿ ਅਸੀਂ ਇਹਨੂੰ ਸੇਫ ਕਰ ਰਹੇ ਹਾਂ, ਜਾਂ ਉਹਦੇ ਵਿੱਚ ਤੁਸੀਂ ਕੀ ਕਹੋਗੇ? ਨਹੀਂ, ਪਤਾ ਕੀ ਹੈ, ਜੇ ਇੱਦਾਂ ਦੀ ਵਾਇਲੈਂਟ ਐਕਸੀਡੈਂਟ ਹੋਈ ਨਾ, ਤੁਸੀਂ ਉਹਨੂੰ ਹੱਥ ਨਾ ਲਾਓ, ਲਾਈਕ ਦ ਬਾਡੀ, ਰਾਈਟ? ਜੇ ਜਿੱਦਾਂ ਬਾਹਰ ਆ ਬਾਡੀ ਆਊਟਸਾਈਡ ਦ ਕਾਰ, ਰਾਈਟ, ਬਿਕਾਜ਼ ਸਪਾਈਨਲ ਡੈਮੇਜ ਵੀ ਹੋ ਸਕਦੀ ਹੈ, ਰਾਈਟ? ਜੇ ਤੁਸੀਂ ਉਹਨੂੰ ਹਿਲਾਇਆ, ਰਾਈਟ, ਯੂ ਕੁਡ ਬੀ ਕਾਜ਼ਿੰਗ ਮੋਰ ਡੈਮੇਜ, ਰਾਈਟ? ਤੁਸੀਂ ਜੇ ਗੱਡੀ ਨੂੰ ਅੱਗ ਲੱਗ ਗਈ, if it starts to catch fire, then you can pull, right? ਜੇ ਸਾਰਾ ਕੁਝ ਠੀਕ ਹੈ, if the surrounding is ਠੀਕ ਹੈ, right, ਆਪਣਾ judgment use ਕਰੋ, right? And make sure that ਜੇ ਉਹਦਾ ਖੂਨ, if it's bleeding out, ਉੱਥੇ ਬੰਦ ਕਰਾ ਦਿਓ, right? Just take a belt ਹੁੰਦੀ ਹੈ, ਨਾਲੇ ਕੱਪੜਾ ਹੁੰਦਾ, blanket ਹੁੰਦਾ, right? Just try and stop bleeding if you can. But just body kind of whatever I can say, the first aid ਤੁਸੀਂ ਜਿੰਨੀ ਕੁ ਕਰ ਸਕਦੇ ਹੋ, ਜਿੰਨੀ ਕੁ ਤੁਹਾਨੂੰ knowledge ਹੈਗੀ ਆ. ਤੁਸੀਂ ਦੇਖੋ ਸਿਚੁਏਸ਼ਨ ਆਪਣੀ ਦੇਖੋ, right? ਕਿ what's the problem? ਜੇ ਉਹਦੀ back ਟੂਈ ਦੁਖਦੀ ਹੈ, ਜੇ ਹਿਲ ਨਹੀਂ ਸਕਦਾ, ਗਲਾ ਦੁਖਦਾ, or if ਜੇ ਖੂਨ ਨਿਕਲਦਾ, right? If he's bleeding out, right? Then you just wrap something
right, to close the wound. Yeah, so ਅੱਗੇ ਚੱਲ ਕੇ ਅਸੀਂ ਗੱਲਬਾਤ ਕਰਾਂਗੇ ਡਰੰਕ ਡਰਾਈਵਿੰਗ ਦੀ ਤੇ ਉਸ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਹੋਰ ਕੁਐਸਚਨ ਪੁੱਛਣਾ ਹੈਗਾ ਕਿ ਕਈ ਵਾਰੀ ਕੀ ਹੁੰਦਾ ਕਿ ਕੋਈ ਅਬਿਊਜ਼ ਹੈ ਉਹ ਹਸਬੈਂਡ ਵਾਈਫ ਦੇ ਵਿੱਚ ਹੈ ਨਾ ਤੁਸੀਂ ਗੱਡੀ ਦੇ ਵਿੱਚ ਜਾ ਰਹੇ ਹੈਗੇ ਆ ਯੂ ਆਰ ਸੀਇੰਗ ਕਿ ਕੋਈ ਹਿੱਟ ਕਰ ਰਿਹਾ ਹੈਗਾ ਰਾਈਟ ਸੋ ਇਜ਼ ਦੈਟ ਅ 911 ਔਰ ਟੇਕ ਅ ਪਲੇਟ ਨੰਬਰ ਐਂਡ ਦੈਨ ਲਾਇਸੈਂਸ ਪਲੇਟ ਨੰਬਰ ਐਂਡ ਕਾਲ them ਜੇ ਤੁਸੀਂ ਅੱਧਾ ਦੇਖਿਆ ਹੈ ਰਾਈਟ ਕਾਲ 911 ਰਾਈਟ ਉਹ ਆਪਰੇਟਰ ਪੁੱਛੇਗੇ ਤੁਸੀਂ ਕਿੱਥੇ ਆ ਡੇਟ location puchege, right? Nale gaddi the plate number. The best thing, description, plate number likhao, right? Memorize the plate number because oh plate number sara kuch hit and run hai ode vich vi plate number hai you need to sara kuch dikha dindi hai kithe rehanda hai, right? Address, name bande da, right? Or timi da, right? Whoever is the assault committed on, right? Plate number is the best. Nita tusi description vi de sakde ha, right? Je ਥੋੜਾ ਜਿਹਾ ਪਲੇਟ ਤੁਸੀਂ ਦੇਖਿਆ ਇਟਸ ਕਾਲਡ ਅ ਪਾਰਸ਼ਲ ਪਲੇਟ ਰਾਈਟ ਜਿਹਦਾ ਲੈਟਰ ਹੀ ਤੁਸੀਂ ਦੇਖ ਸਕਦੇ ਆ ਰਾਈਟ ਜਸਟ ਗਿਵ ਦੈਟ ਐਟ ਲੀਸਟ ਯੂ ਨੋ ਵਾਟ ਕਾਈਂਡ ਆਫ ਵਹੀਕਲ ਇਟ ਇਜ਼ ਕਿਹੜਾ ਰੰਗ ਸੀਗਾ ਉਹਦਾ ਅੱਧਾ ਨੰਬਰ ਦੇਖਿਆ ਸ਼ਾਇਦ ਉਹਦੇ ਤੋਂ ਕੋਈ ਇਨਫੋਰਮੇਸ਼ਨ ਮਿਲ ਜਾਵੇ ਤੇ ਸਾਡੇ ਮਨਦੀਪ ਤੁਸੀਂ ਵੀ ਪੰਜਾਬੀ ਹੋ ਐਂਡ ਯੂ ਆਰ ਬੋਰਨ ਬ੍ਰੌਟ ਅਪ ਇਨ ਅ ਪੰਜਾਬੀ ਫੈਮਿਲੀ ਟੂ ਸੋ ਯੂ ਨੋ ਕਿ ਪੰਜਾਬੀਜ਼ ਕਈ ਵਾਰੀ ਅਸੀਂ ਡਰਿੰਕ ਐਂਡ ਡਰਾਈਵਿੰਗ ਦੇ ਬੜੇ ਸ਼ੌਕੀਨ ਹੁੰਦੇ ਆ ਤੇ ਸਾਡਾ ਜਿਹੜਾ ਪੇਸ਼ਾ ਹੈਗਾ ਬਹੁਤ ਲੋਕੀ ਨੇ ਜਿਹੜੇ ਟੈਕਸੀ ਡਰਾਈਵ ਕਰਦੇ ਨੇ ਜਾਂ ਟਰੱਕ ਡਰਾਈਵ ਕਰਦੇ ਨੇ ਐਂਡ ਇਟਸ ਫॉर them ਅਰਨਿੰਗ ਰਾਈਟ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਰੋਜ਼ੀ ਰੋਟੀ ਦਾ ਸਵਾਲ ਹੈ ਸੋ ਉਹਦੇ ਚ ਕਈ ਵਾਰੀ ਅਸੀਂ ਜਸਟ ਫॉर ਦ ਈਗੋ ਪਾਰਟੀ ਤੋਂ ਆ ਰਿਹਾ ਨਹੀਂ ਮੈਂ ਠੀਕ ਆ ਮੈਂ ਚਲਾ ਲਾਂਗਾ ਤਿੰਨ ਚਾਰ ਪੈਗ ਲਾਏ ਹੋਣੇ ਰਾਈਟ ਯਾ ਬਟ ਦੈਟਸ ਨਾਟ ਗੁੱਡ ਪਤਾ ਕੀ ਆ drinking and driving sari community to affect hunda hai hanji right it's very dangerous right it's not only sadi life hundi hai right ਸਾਰੇ ਲੋਕਾਂ ਦੀ ਲਾਈਫ ਹੁੰਦੀ ਹੈ ਰਾਈਟ ਜੇ ਗੱਡੀ ਜਾਂਦੀ ਹੈ and it's in front of you you're driving home from a party the same party ਤੇ ਤੁਹਾਡੇ ਸਾਹਮਣੇ ਗੱਡੀ ਜਾਂਦੀ ਹੈ and it's going like this right he could take your life out too right ਜੇ ਉਹਨੇ ਬ੍ਰੇਕਾਂ ਮਾਰਿਆ collision ਕੀਤਾ right or ਜਿਹੜਾ ਵੀ jogging ਕਰਦਾ ਰਾਤ ਤੇ 12 ਵਜੇ and the vehicle hits them right so ਤੁਹਾਡਾ ਫਰਜ਼ ਬਣਦਾ to call 911 get that plate right ਕਹੋ ਕਿ there's a impaired driver right drunk driving the vehicle and the plate number and police ਆਏਗੀ right so ਕਈ ਵਾਰੀ ਤਾਂ ਜੀ ਅਸੀਂ ਜਦੋਂ ਸ਼ਾਮ ਨੂੰ ਪਾਰਟੀਜ਼ ਤੋਂ ਆਉਂਦੇ ਆ ਉਦੋਂ ਵੀ it's just like okay this is my relative I can't call you know that's a kind of situation ਤੁਹਾਡੀ ਮਰਜ਼ੀ ਹੁੰਦੀ ਹੈ anonymously ਤੁਸੀਂ ਕਾਲ ਕਰ ਸਕਦੇ ਹੋ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਉਹ ਦਿੱਤੀ ਜਾਏਗੀ ਕਿ ਕਿਹਨੇ ਕਾਲ ਕੀਤਾ ਹਾਂਜੀ ਤੁਸੀਂ ਜਦੋਂ ਕਾਲ ਕਰਦੇ ਆ 911 ਨੂੰ ਤੁਸੀਂ anonymous ਵੀ ਰਹਿ ਸਕਦੇ ਆ you can tell them ਕਿ I don't want to give my identity yes because ਜੇ ਤੁਸੀਂ ਇੱਕ ਸਾਡਾ ਦੂਸਰਾ ਵੀ ਪ੍ਰੋਗਰਾਮ ਹੁੰਦਾ ਹੈ it's called the crime stoppers but ਜਦੋਂ ਉੱਥੇ ਟਿਪ ਦਿੰਦੇ ਆ ਨਾ ਉੱਥੇ 5-10 ਮਿੰਟ ਲੱਗਦੇ ਆ because ਟਿਪ ਪੁਲਿਸ ਸਟੇਸ਼ਨ ਨਹੀਂ ਮਿਲਦਾ right it's an independent company that runs crime stoppers right ਫਿਰ ਟਿਪ ਉੱਥੇ ਜਾਂਦਾ ਪੁਲਿਸ ਸਟੇਸ਼ਨ 10-15 ਮਿੰਟ ਲੰਘੇ right so ਗੱਡੀ ਕਿੱਥੇ ਗਈ ਸਾਨੂੰ ਨਹੀਂ ਪਤਾ right unless you're following it but the best thing to do is 911 ਨੂੰ ਫੋਨ ਕਰੋ emergency right 2-3 ਮਿੰਟਾਂ ਵਿੱਚ ਪੁਲਿਸ ਆ ਜਾਂਦੀ ਹੈ ਠੀਕ ਹੈ ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਹਾਈ ਸਕੂਲਸ ਦੇ ਵਿੱਚ ਵੀ ਕੰਮ ਕੀਤਾ ਹੈਗਾ ਨੇਬਰਹੁੱਡ ਪੈਟਰੋਲ ਯੂਨਿਟ ਦੇ ਵਿੱਚ ਹੈਗਾ ਸੋ ਉਹਦੇ ਵਿੱਚ ਅਗਰ ਤੁਸੀਂ ਸਾਨੂੰ ਦੱਸੋ ਕਿ ਹਾਈ ਸਕੂਲਾਂ ਦੇ ਵਿੱਚ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਡਰੱਗਸ ਐਂਡ ਆਲ ਦੋਸ ਥਿੰਗਸ ਸਮੋਕਿੰਗ ਇਜ਼ ਗੋਇੰਗ ਅ ਲੋਟ ਸੋ ਤੁਸੀਂ ਕੋਈ ਟਿਪਸ ਦੇਣਾ ਚਾਹੋ ਸਾਡੇ ਵਿਊਅਰਸ ਨੂੰ ਸਾਡੇ ਪੇਰੈਂਟਸ ਨੂੰ ਬਿਕਾਜ਼ ਯੂ ਹੈਵ ਇਨ ਵਰਕ ਦੇਅਰ ਤੇ ਤੁਸੀਂ ਇੱਥੋਂ ਦੇ ਹਾਈ ਸਕੂਲ ਦੇ ਸਟੂਡੈਂਟ ਵੀ ਹੈਗੇ ਹੋ ਸੋ ਸਮਥਿੰਗ tips for ਮੈਂ ਕੰਮ ਕੀਤਾ right 2 ਸਾਲ ਪਹਿਲੇ MPU ਵਿੱਚ right ਮੈਂ ਬਹੁਤ ਦੇਖੇ ਬਹੁਤ ਰੈਸਟ ਕੀਤੇ ਆ ਬੱਚੇ right ਡਰੱਗ ਯੂਜ਼ ਕਰਦੇ ਆ ਜਦੋਂ ਅਸੀਂ ਦੇਖਦੇ ਆ ਜਿੱਦਾਂ ਪਾਈਪ ਹੁੰਦਾ ਉਹਦੇ ਪਾਸ right and the drugs ਜਿਹੜੇ ਵੀ grade 9 ਸਟੂਡੈਂਟਸ ਨੂੰ ਬਹੁਤ ਪ੍ਰੈਸ਼ਰ ਹੁੰਦਾ ਹੈ right because ਉਹਨਾਂ ਦਾ it's like they have to fit in right it's their most difficult time right but the best thing to do is just stay away from the drugs ਹੋਏਗੇ ਤੁਹਾਡੇ friends ਹੋਏਗੇ ਜਿਹੜਾ ਇੱਕ ਤਾਂ friend ਹੋਏਗਾ ਕਿ try this drug try marijuana try alcohol ਤੁਸੀਂ try ਨਾ ਕਰੋ right because ਜੇ ਇੱਕ ਵਾਰੀ addict ਹੋ ਗਏ ਨਾ cigarette ਵੀ right ਇੱਕ ਵਾਰੀ addiction ਹੋ ਗਈ ਨਾ ਮੁੱਕਣੀ ਨਹੀਂ it's going to be worse because ਜਦੋਂ ਇੱਕ ਵਾਰੀ ਤੁਸੀਂ marijuana cigarette use ਕੀਤੀ ਆ you want the same level you know ਜਿੱਦਾਂ ਨਸ਼ਾ ਤੁਹਾਨੂੰ but you want something better next time ਫਿਰ ਤੁਸੀਂ ਮੰਗਦੇ ਆ ਹੋਰ right ਫਿਰ ਤੁਸੀਂ drug dealer ਲੱਭਦੇ ਆ right drug dealer ਕਹਿੰਦਾ ਆ try ਕਰ ਹੁਣ ਤੁਸੀਂ crack
cocaine use karna. So you go on and on and on. It's just you want to hire stronger. So what parents should do at that at grade 9 when they are the kids ਜਿਹੜੇ ਐਂਟਰ ਕਰਦੇ ਨੇ ਹਾਈ ਸਕੂਲ ਦੇ ਵਿੱਚ ਹੈ ਨਾ, ਉਸ ਟਾਈਮ ਤੇ ਸਾਰੇ ਪੇਰੈਂਟਸ ਨੂੰ ਬਹੁਤ ਹੀ ਜ਼ਿਆਦਾ ਸਟ੍ਰੈਸ ਹੁੰਦੀ ਹੈਗੀ ਹੈ ਕਿ ਉਹਨਾਂ ਦਾ ਜਿਹੜਾ ਫਰੈਂਡ ਸਰਕਲ ਹੈ ਜਾਂ ਪੀਅਰ ਪ੍ਰੈਸ਼ਰ ਹੈ ਇੱਦਾਂ ਦਾ ਨਾ ਹੋ ਜਾਵੇ ਕਿ ਬੱਚੇ ਕਈ ਵਾਰੀ ਕਿਸੇ ਦੇ ਪਿੱਛੇ ਲੱਗ ਜਾਂਦੇ ਨੇ, ਅਸੀਂ ਕਹਿ ਦਿੰਦੇ ਹਾਂ। ਸੋ ਉਸ ਜਗ੍ਹਾ ਦੇ ਉੱਤੇ ਤੁਸੀਂ ਪੇਰੈਂਟਸ ਨੂੰ ਕੀ ਕਹੋਗੇ ਕਿ ਉਹ ਕੀ ਕਰਨ, ਜ਼ਿਆਦਾ ਬੱਚਿਆਂ ਨੂੰ ਲੰਚ ਟਾਈਮ ਘਰ ਲੈ ਕੇ ਜਾਣ ਜਾਂ ਉਹਨਾਂ ਨਾਲ ਓਪਨ ਕਮਿਊਨੀਕੇਸ਼ਨ ਹੋਵੇ? ਸੋ ਵਾਟ ਦੇ ਸ਼ੁੱਡ ਡੂ, ਕਿਉਂਕਿ ਉਸ ਏਜ ਤੇ ਕਈ ਵਾਰੀ ਬੱਚੇ ਸੁਣਦੇ ਵੀ ਨਹੀਂ ਹੈ, ਬੱਚਿਆਂ ਨੂੰ ਲੱਗਦਾ ਕਿ ਮੇਰੇ ਮੰਮੀ ਸਾਰਾ ਦਿਨ ਮੈਨੂੰ ਕੁਝ ਨਾ ਕੁਝ। ਹਾਂ ਹਾਂਜੀ, ਉਹ ਪਤਾ ਕੀ ਲੰਚ ਵਾਸਤੇ ਤੁਸੀਂ ਬੱਚੇ ਦਾ ਬੱਚੇ ਹੋਏਗੇ, ਜੇ ਫਰੈਂਡਾਂ ਨਾਲ ਜਾਣਾ ਉੱਥੇ ਲੰਚ ਤੇ ਜਾਏਗੇ, ਰਾਈਟ, ਦੇ ਨਾਟ ਗੋਣਾ ਕਮ ਹੋਮ, ਰਾਈਟ, ਬਟ ਆਫਟਰ ਸਕੂਲ ਐਕਟੀਵਿਟੀਜ਼ ਹੁੰਦੀਆਂ ਹੈ, ਰਾਈਟ, ਤੁਸੀਂ ਇਨਕਰੇਜ ਕਰੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੁੱਟ them in soccer, put them in baseball, hockey, right, ਜਦੋਂ ਵੀ ਬੱਚਾ ਬਿਜ਼ੀ ਰਹਿੰਦਾ ਹੈ, ਰਾਈਟ, ਫਿਰ ਉਹਦਾ he doesn't get bored or she doesn't get bored ਕਿ ਮੈਂ ਹੁਣ ਮੈਂ ਫਰੈਂਡ ਨਾਲ ਚੱਲਦੀ ਹਾਂ, ਅਸੀਂ ਮਾਲ ਤੇ ਚੱਲਦੇ ਹਾਂ or something like that, right, they lie and they go somewhere else। ਹੁਣੇ ਤੁਸੀਂ ਪੈਸੇ ਖਰਚੋ ਬੱਚੇ ਦੇ, ਫਿਰ ਤੁਸੀਂ ਵਕੀਲ ਤੇ ਨਹੀਂ ਖਰਚਣਾ ਬਾਅਦ ਵਿੱਚ, right, that's the thing। Absolutely, I really like that, like if you're spending now you won't be spending, that's right, that's good। What you have to keep the kids motivated and active, right, ਅੱਜ ਕੱਲ ਬੱਚੇ ਆਉਂਦੇ ਆ ਘਰੋਂ, they just go right to the PlayStation, right, or Xbox, iPads, and they're chatting, right? And the Google, now YouTube, computer there, right, to see interactive go and just get them involved in extracurricular, naale school programs hi hunde hi hai, right, high school program where see main every Tuesday and Wednesday my weight club ਕੀਤਾ ਸੀ, right, just weightlifting with my students, right, ਉਹਨਾਂ ਨੂੰ ਦੱਸਦਾ ਕਿ ਸਾਡੇ ਨਾਲ ਪੁਲਿਸ weight lift ਕਰਦੀ ਹੈ, ਉਹਨਾਂ ਨੂੰ ਖੁਸ਼ੀ ਹੋਈ, and I got more students, right, but you have to remain active, the ਬੱਚੇ have to। ਉਹ ਇਹ ਨਾ ਕਿ ਤੁਸੀਂ ਬੱਚਿਆਂ ਨੂੰ ਥੋੜਾ ਜਿਹਾ ਬਿਜ਼ੀ ਰੱਖੋਗੇ, ਉਹ ਜ਼ਿਆਦਾ ਚੰਗਾ ਹੈਗਾ, ਤਾਂ ਜੋ ਉਹਨਾਂ ਦਾ ਜਿਹੜਾ ਦਿਮਾਗ ਹੈ ਉਹ ਇੱਧਰ ਉੱਧਰ ਨਹੀਂ ਜਾਏਗਾ, ਪਲੱਸ ਉਹਨਾਂ ਦਾ ਜਿਹੜਾ ਵਿਹਲਾ ਟਾਈਮ ਹੈ ਉਹ ਘਟੇਗਾ, ਉਹਨਾਂ ਦੀ ਜਿਹੜੀ ਆਈਪੈਡ ਜਾਂ YouTube ਦੇ ਉੱਤੇ ਆਈ ਥਿੰਕ ਅੱਜ ਕੱਲ੍ਹ ਇਨਫੋਰਮੇਸ਼ਨ ਬਹੁਤ ਜ਼ਿਆਦਾ ਹੈਗੀ ਹੈ ਅਤੇ ਅਸੈਸਿਬਲ ਹੈਗੀ ਹੈ, ਤੁਸੀਂ ਕਿਸੇ ਵੀ ਟਾਈਮ ਦੇ ਉੱਤੇ, ਤੁਸੀਂ ਹਰ ਟਾਈਮ ਦੇ ਉੱਤੇ ਬੱਚੇ ਦੇ ਸਰਾਣੇ ਵੀ ਨਹੀਂ ਖੜੇ ਹੋ ਸਕਦੇ, ਅਗਰ ਹੁੰਦੇ ਵੀ ਹੋ, ਜਿਸ ਤਰ੍ਹਾਂ ਅਸੀਂ ਪਹਿਲਾਂ ਇੱਕ ਐਪੀਸੋਡ ਕੀਤਾ ਸੀ, ਉੱਥੇ ਬੱਚੇ ਨੇ ਕਿਹਾ ਕਿ ਪੇਰੈਂਟਸ ਕਈ ਵਾਰੀ ਓਵਰ ਪ੍ਰੋਟੈਕਟਿਵ ਹੋ ਜਾਂਦੇ ਨੇ, ਵਿਚ ਇਜ਼ ਆਲਸੋ ਨਾਟ ਗੁੱਡ। ਸੋ ਆਈ ਥਿੰਕ ਦੇयर ਸ਼ੁੱਡ ਬੀ ਅ ਵੇ ਜਿੱਥੇ ਤੁਸੀਂ ਇੱਕ ਪਲੈਟਫਾਰਮ ਬਣਾਓ ਜਿੱਥੇ ਤੁਹਾਡੀ ਓਪਨ ਕਮਿਊਨੀਕੇਸ਼ਨ ਹੋਵੇ ਬੱਚਿਆਂ ਦੇ ਨਾਲ, ਤੇ ਤੁਸੀਂ ਉਹਨਾਂ ਨੂੰ ਐਜ਼ ਅ ਫਰੈਂਡਲੀ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਉਹਨਾਂ ਨੂੰ ਜਾਣ ਵੀ ਦੇਣਾ ਹੈਗਾ। ਸੋ ਐਜ਼ ਅ ਪੁਲਿਸ ਆਫਿਸਰ ਯੂ ਹੈਵ ਸਮ ਮੈਸੇਜ ਟੂ ਦ ਕਮਿਊਨਿਟੀ, ਆਰ ਕਮਿਊਨਿਟੀ ਬੇਸਿਕਲੀ, ਕਿ ਜਿਹੜਾ ਤੁਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹੋਵੋ for the ਬੱਚੇ and for the community, for the community। well, ਪਤਾ ਕੀ ਬੱਚਿਆਂ ਵਾਸਤੇ, ਬੱਚੇ are our future, right, our kids are our future, right, ਤੁਸੀਂ ਉਹਨਾਂ ਨੂੰ ਬਿਜ਼ੀ ਰੱਖੋ, right, keep them educated, right, send them to college, universities, right, ਨਾਲੇ you have to engage us too, right, ਅਸੀਂ police officers are but we're actually nice people, right, ਜੇ ਡਰੋ ਨਾ ਸਾਡੇ ਤੋਂ, right, if you need police assistance ਤੁਸੀਂ ਸਾਨੂੰ ਫੋਨ ਕਰੋ regular line ਤੇ, right, I've spoken, ਜਦੋਂ ਮੈਂ MPU ਵਿੱਚ ਸੀਗਾ, I've spoken to so many kids, right, ਬੱਚੇ that are troubled, right, ਕਿ ਮੇਰੇ mom dad ਘਰ ਹੀ ਨਹੀਂ ਹੁੰਦੇ, ਮੈਂ ਕੀ ਕਰਾਂ, right, so I actually had them engaged in the weightlifting, the after school basketball programs, right, ਅਸੀਂ ਕੀਤਾ ਹੈ, but for our community we have to stay tight, right, and you have to trust the police, you have to be open to the police, don't be afraid of the police, ਅਸੀਂ ਤੁਹਾਡੇ ਵਾਸਤੇ ਹੀ ਆ, right, we're even here to help you। sometimes they hide the information when there is a home disputes and stuff, ਹਾਂਜੀ, so ਉਹਦੇ ਬਾਰੇ ਵੀ ਇਹੀ ਹੈ ਕਿ ਆਪਣੀ ਜਿਹੜੀ ਸਾਰੀ ਇਨਫੋਰਮੇਸ਼ਨ ਹੈਗੀ ਆ ਉਹ ਤੁਹਾਨੂੰ ਦਿੱਤੀ ਜਾਵੇ, ਤਾਂ ਜੋ ਤੁਸੀਂ ਈਜ਼ੀਲੀ ਉਸ ਕਿਸੇ ਕਨਕਲੂਜਨ ਤੇ ਨਿਕਲ ਸਕੋ, ਜਾਂ ਕੋਈ ਹੋਰ ਕਹਿੰਦੇ ਨੇ ਕਿ ਕੋਈ ਮੰਦਭਾਗੀ ਦੁਰਘਟਨਾ ਹੋਣ ਤੋਂ ਵੀ ਉਹਦੇ ਤੋਂ ਤੁਸੀਂ ਬਚਾ ਸਕਦੇ ਹੋ ਅਗਰ ਤੁਹਾਨੂੰ ਸਾਰੀ ਇਨਫੋਰਮੇਸ਼ਨ ਪਤਾ ਹੋਏਗੀ। so the last question is, ਗੁਰਦੁਆਰਿਆਂ ਦੇ ਸਾਹਮਣੇ ਕਈ ਵਾਰੀ ਅਸੀਂ ਕ੍ਰਾਸ ਵਾਕ ਕਰਦੇ ਹੈਗੇ ਆ, ਤੇ ਸਾਡੇ ਬਜ਼ੁਰਗਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਲਾਈਟਾਂ ਨਹੀਂ ਦੇਖਦੇ ਹੈਗੇ, and then there was an accident before, fatality ਹੁੰਦੀ ਆ, right, that's a good question though, ਪਤਾ ਕੀ ਆ, it's ਆਪਣੀ ਸੇਫਟੀ ਹੋਣੀ ਚਾਹੀਦੀ ਆ, right, ਤੁਸੀਂ ਗੁਰਦੁਆਰੇ ਦੇ ਸਾਹਮਣੇ ਆ, right, or anywhere, ਤੁਹਾਡੇ ਘਰ ਦੇ ਸਾਹਮਣੇ ਆ, right, it's a bad habit, it's called jaywalking, right, ਜਦੋਂ ਤੁਸੀਂ ਤੁਰਦੇ on the street and ਤੁਸੀਂ intersection ਦੀ lights ਨਹੀਂ use ਕਰਦੇ, ਤਾਂ stop sign ਨਹੀਂ use ਕਰਦੇ, right, it's a bad habit because ਗੱਡੀ ਆ ਵੀ ਸਕਦੀ ਹੈ, ਤੇਜ਼ ਆ ਸਕਦੀ ਹੈ, right, ਜੇ ਤੁਹਾਡੇ ਲੱਗ ਗਈ ਗੱਡੀ, right, it's your fault, it's not the driver's fault, right, for all the buzurga and the bibia and all that, they have to be safe, right, they have to use the intersection,
right? And they need to understand ਮੈਂ ਕਹਾਂਗੀ ਕਿ ਜਿਹੜੇ ਬਾਕੀ ਦੇ ਐਡਲਟ ਹੈਗੇ ਨੇ ਉਹਨਾਂ ਨੂੰ ਇੱਕ ਵਾਰੀ ਲਾਈਟਾਂ ਤੇ ਜਾ ਕੇ ਦਿਖਾਣ ਕਿ ਇਸ ਤਰ੍ਹਾਂ ਉਹ ਫਲੈਸ਼ ਕਰਦੀ ਆ ਤੁਸੀਂ ਨਾ ਟਰਾਈ ਕਰੋ ਜਾਂ ਉਹਨਾਂ ਦੇ ਨਾਲ ਟ੍ਰੇਨ ਕਰੋ ਜੇ ਦੇ ਆਉਂਦਾ ਨਹੀਂ right ਕਿ ਕਿੱਥੇ ਜਾਵਾਂ right the sons or the daughters right they should actually ਉਹਨਾਂ ਦਾ route plan ਕਰੋ ਕਿ dad ਕਿ mom ਤੁਸੀਂ ਇੱਥੇ ਤੁਰਨਾ ਆ ਇੱਥੇ ਰੁਕੋ ਗੱਡੀ ਆਏਗੀ ਜੇ ਨਹੀਂ ਆਈ ਤੁਸੀਂ cross ਕਰ ਲਓ right ਫਿਰ ਇੱਥੇ ਰੁਕੋ then you can go to ਗੁਰਦੁਆਰਾ right okay thank you Mandip thank you so much ਸਾਡਾ ਜ਼ਿਆਦਾ ਜਿਹੜਾ ਕਹਿੰਦੇ ਟਾਈਮ ਇਜਾਜ਼ਤ ਨਹੀਂ ਦੇ ਰਿਹਾ and I'm again so thankful to you coming in over here sharing all the information with us ਤੁਸੀਂ ਸਾਡੀ ਕਮਿਊਨਿਟੀ ਦੇ ਰੂਬਰੂ ਹੋਏ ਹੋ ਤੇ ਮੈਂ ਤੁਹਾਨੂੰ ਦੁਬਾਰਾ ਲੈ ਕੇ ਆਵਾਂਗੀ ਡਾਇਵਰਸਿਟੀ ਦੇ ਵਿੱਚ ਤੁਸੀਂ ਇਸ ਟਾਈਮ ਕੰਮ ਕਰ ਰਹੇ ਹੋ ਹਾਇਰਿੰਗ ਦੇ ਲਈ ਤੇ ਅਸੀਂ ਦੁਬਾਰਾ ਟੌਪਿਕਸ ਤੇ ਗੱਲ ਕਰਾਂਗੇ ਕਿ ਸਾਡੀ ਕਮਿਊਨਿਟੀ ਦੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਹਾਇਰ ਹੋਣ ਦੇ ਲਈ ਸੋ ਮਿਲਾਂਗੇ ਅਸੀਂ ਇਸੇ ਟਾਈਮ ਤੇ ਅਗਲੇ ਹਫਤੇ ਤਦ ਤੱਕ ਦੇ ਲਈ ਦਿਓ ਸਾਨੂੰ ਇਜਾਜ਼ਤ ਸਤਿ ਸ਼੍ਰੀ ਅਕਾਲ